लीजिए इधर मैंने परांठे बनाने सुबह के स्टार्ट कर दिए हुए हैं, तो मैं बना रही हूँ आलू के परांठे। बर्चा उचे डट से मैं बना रही हूँ, टिंग डिंग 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 टिंग डिंग डिंग। वो एक बेला, दूसरा बेला और इसके बीच में आलू की फिलिंग करनी है। तो मेरे को ना मैं पंजाबी बोलना, मैं पहला हाँ पंजाबी बच्चे वधिया रहा। बस मैं ऐसे तरह दो चपातियाँ बना लेनी होनी, पतलियाँ पतलियाँ हल्कियाँ हल्कियाँ, बस वो ऑयल लगा के मैं आलू भर देने। आलू भर के वो दूसरी वाली जो चपाती उपर रख देनी है। बस इस तरह मैं बेल के पराठे बना लेने। मैंने तो ज़्यादा ईजी इस तरह रहा है, जो तो फिर मैगी बनाती है ना, मैगी तो फिर एक दिन ही पेड़ा करके वो आलू भरती है। मैं ये होंगे कि ये आलू भी ज़्यादा पै जाते हैं, तो पता नहीं हाथ उत्ते चढ़िया ही मेरा ये वाला परौंठा। जे वो वाला बना भी लगा ना, हूँ तो मैं मैगी को थोड़ा बहुत सीख लिया है, मगर वो एक वाले दे विच मैं फिलिंग करके बना भी लगती है, मगर फिर मैं फिर भी वो चीज़ गल बनती नहीं हैगी, क्योंकि मैं शुरू तो मैं इस तरह ही परांठे बनाए आ, तो फिर आदत बन गई हुई है। बस हम मैं परौंठा तलदी पई हाँ, उपर ऑयल वगैरह लगा रही हाँ, तो बस झटपट मैगी भी जल्दी अज उठ पई आ, तो मैगी ने तो लेट उठती होंगी आ, वह भी खा रही है परांठे आलू वाले। तो बस मैं जल्दी जल्दी ये काम फिनिश कर लेना है। तो हाले मैं शावर लैन जाना, इस तरह ही ना एक एक करके सारे परांठे बना लेने। दूसरा परौंठा भी मैं इस तरह पा दिता। पता की है, आलूओं में नमक वगैरह पा के तो बना के रख लो ना, तो फिर आलू थोड़े जे पतले जे हो जाते हैं, क्योंकि बहुत कुछ वो पाया। अगर ये प्याज पा दो फिर तो प्याज जल्दी ही पानी छड़ देता है। मैं प्याज नहीं पाए, मैं सिर्फ आलू ही है, आलू तो धनिया वगैरह ही पाया है। तो अगर प्याज पाती तो आलू होर ज़्यादा ही पतले हो जाने से, पर फिर भी मैं आलू उलू पा के तो कर दी नहीं, मैं छड़ी नहीं होंगी आलू, मैं खूब दबा के पानी हाँ। जे अगर मैं दबा के आलू ना पाव ना, मैनू परांठा स्वाद नहीं लगता है। आलू उलू अच्छी तरह भर के मैं कई देखे आलूआ के परांठे, अगर मान लो किसी घर जाने मैं खा के देखे परौंठे, आलू ही नहीं पाते। उन्होंने तो पता ही नहीं चलता कि जदों परौंठा खाने लगो ना, बिचो ये आलू वाला परौंठा है कि कहता परौंठा है, आटा ही आटा, आटा ही आटा मोटा है, तो दया बना के कई फिर रख देंगे, वो भी पता ही नहीं चलता आलू वाला परौंठा कि कहता परौंठा है। मगर नहीं, मैं हमेशा ये जड़ी फीलिंग करती, मैं भर भर के करती हाँ। मैंने ये हों जो चज ना खाधा भी नहीं, तो फिर खाधा की है। अगर मैं वीडियो बनाती नहीं है रोज़ नाश्ते की, मैं अच के मैं चल अच मैं लगा ही लैनी हाँ, क्योंकि मेरा स्टैंड दूसरा आ गया है, मैं कैमरे वाला मैं दूसरा मंगवा लिया है ऑनलाइन ही, तो मैं चल इतें हूँ सैट कर दिनी हाँ, सैट करके बना के देखती हूँ कि किस तरह निकलता मेरा स्टैंड, क्योंकि वो पहले वाला स्टैंड तो हिलता जुलता रहा, झूलता ही रहता हूँ सी भी झूले ना, क्योंकि जो मैं लै लै के अपने स्टैंड में इधर उधर जाना है, तो बेचारे ने झूला तो झूलना ही हाँ।
ਬਸ ਜੀ ਮੇਰੇ ਔਰ ਨਾ ਪਰਾਂਠੇ ਪੱਕ ਗਏ ਤਾਂ ਹੁਣ ਬਸ ਮੈਂ ਵੀ ਹੁਣ ਚੱਲੀ ਹਾਂ ਆਪਣੇ ਪਰਾਂਠੇ ਖਾਣ ਅਤੇ ਬਸ ਇਸੇ ਤਰ੍ਹਾਂ ਮੈਂ ਅੱਜ ਸੈੱਟ ਹੀ ਕਰ ਲਿਆ ਸੀ ਮੋਬਾਈਲ, ਮੈਂ ਕਿਹਾ ਮੈਂ ਸੈੱਟ ਹੀ ਕਰ ਲੈਂਦੀ ਹਾਂ, ਵਿੱਚੇ ਵਿੱਚ ਮੈਂ ਰੋਕੀ ਗਈ, ਵਿੱਚੇ ਵਿੱਚ ਮੈਂ ਦਬਾ ਕੇ ਦੇਖੀ ਗਈ ਮੇਰਾ ਸਟੈਂਡ ਵਗੈਰਾ ਸਹੀ ਹੈ ਕਿ ਨਹੀਂ ਹੈਗਾ, ਨਹੀਂ ਤਾਂ ਮੈਂ ਨਾਸ਼ਤੇ ਵਗੈਰਾ ਦੀ ਸਵੇਰ ਦੀ ਘੱਟ ਹੀ ਪਾਉਂਦੀ ਹਾਂ ਕਿਉਂਕਿ ਮੈਂ ਜਦੋਂ ਵੀ ਸ਼ਾਵਰ ਵਗੈਰਾ ਲੈ ਕੇ ਆਉਂਦੀ ਹਾਂ ਮੈਂ ਫੇਸ ਸਟਾਰਟ ਕਰਦੀ ਹੁੰਦੀ ਹਾਂ, ਅਤੇ ਹਾਲੇ ਮੈਂ ਨਾਸ਼ਤਾ ਮੈਂ ਵੀ ਇਸ ਤਰ੍ਹਾਂ ਦੀ ਹੈ ਕਿ ਮੈਂ ਨਾਸ਼ਤਾ ਨੁਸ਼ਤਾ ਕਰਕੇ ਸ਼ਾਵਰ ਲੈਣ ਜਾਂਦੀ ਹਾਂ ਕਿਉਂਕਿ ਇਹ ਹੁੰਦਾ ਨਾਸ਼ਤੇ ਨੁਸ਼ਤੇ ਥੋੜ੍ਹੇ ਜਿਹਾ ਹੁੰਦਾ ਬੰਦਾ ਜ਼ਿਆਦਾ ਹੀ ਹੋ ਜਾਂਦਾ ਓਇਲੀ ਜਿਹਾ, ਅਤੇ ਸ਼ਾਵਰ ਲੈ ਕੇ ਥੋੜ੍ਹਾ ਜਿਹਾ ਫਰੈਸ਼ ਹੋ ਜਾਂਦਾ। ਲਓ ਜੀ ਨਾਸ਼ਤੇ ਦਾ ਕੰਮ ਤਾਂ ਹੋ ਗਿਆ, ਇਹ ਵੀ ਮੇਰੀ ਥੋੜ੍ਹੀ ਜਿਹੀ ਵੀਡੀਓ ਵੱਡੀ ਬਣ ਗਈ ਸੀ ਕਿਉਂਕਿ ਉਹ ਸਟੈਂਡ ਨਵਾਂ ਨਵਾਂ ਆਇਆ ਤਾਂ ਮੈਂ ਚੱਲ ਸੈੱਟ ਕਰ ਦਿੱਤਾ ਮੋਬਾਈਲ, ਅਤੇ ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਵੱਡੀ ਕਰਕੇ ਮੈਂ ਇਹਨੂੰ ਫਾਸਟ ਕਰ ਦਿੱਤਾ, ਜੋ ਮੈਂ ਆਪ ਭੁੱਲ ਕੇ ਭਰ ਰਹੀ ਸੀ ਉਹ ਤਾਂ ਹੋ ਹੀ ਨਹੀਂ ਸੀ ਰਿਹਾ ਕਿਉਂਕਿ ਇੰਨੀ ਵੱਡੀ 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 ਵੀਡੀਓ ਕਿਵੇਂ ਦੇਖਣੀ ਸੀ, ਇਸ ਕਰਕੇ ਮੈਂ ਉਹਦੀ ਆਵਾਜ਼ ਨੂੰ ਬੰਦ ਕਰ ਦਿੱਤਾ ਅਤੇ ਮੈਂ ਖੁਦ ਬੋਲ ਕੇ ਦੱਸ ਰਹੀ ਹਾਂ ਕਿ ਮਤਲਬ ਮੈਂ ਪਰਾਂਠੇ ਬਣਾਏ। ਅਤੇ ਇੱਕ ਹੋਰ ਗੱਲ ਹੁੰਦੀ ਹੈ ਕਿ ਸਾਡੇ ਘਰਾਂ ਦੇ ਵਿੱਚ ਇਹ ਹੁੰਦਾ ਟੀ ਵੀ ਚੱਲਦਾ ਹੁੰਦਾ ਹੈ, ਟੀ ਵੀ ਚੱਲਦਾ ਹੁੰਦਾ, ਕਦੀ ਕੋਈ ਗਾਣੇ ਲਗਾਏ ਹੁੰਦੇ, ਕਦੀ ਕੁਛ ਲਗਾਇਆ ਹੁੰਦਾ, ਸਾਰਾ ਦਿਨ ਤਾਂ ਟੀ ਵੀ ਦੀ ਦਗੜ ਦਗੜ ਘਰ ਹੁੰਦੀ ਆ, ਉਹ ਫਿਰ ਇਹ ਹੁੰਦਾ ਕਿ ਜਦੋਂ ਫਿਰ ਵੀਡੀਓ ਬਣਾ ਲਓ ਬਾਅਦ ਵਿੱਚ ਕੋਪੀ ਰਾਈਟ ਆ ਜਾਂਦਾ, ਉਹ ਕੋਪੀ ਰਾਈਟ ਆ ਜਾਵੇ ਤਾਂ ਫਿਰ ਜ਼ਿਆਦਾ ਕੰਮ ਖਰਾਬ ਹੁੰਦਾ, ਫਿਰ ਕਈ ਵਾਰੀ ਤਾਂ ਕਈ ਵਾਰੀ ਐਸੇ ਇੱਦਾਂ ਹੋ ਗਿਆ ਹੋਇਆ ਕਿ ਵੀਡੀਓ ਡਿਲੀਟ ਹੀ ਕਰ ਦੇਣੀ ਪੈਂਦੀ ਹੈ, ਫਿਰ ਕੋਪੀ ਰਾਈਟ ਹੀ ਆ ਗਿਆ, ਫਿਰ ਵੀਡੀਓ ਪਾਉਣ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੁੰਦੀ ਹੈ ਜਦੋਂ ਵੀ ਵੀਡੀਓ ਬਣਾ ਲਓ, ਟੀ ਵੀ ਬੰਦ ਕਰ ਦਿਉ, ਟੀ ਵੀ ਬੰਦ ਕਰ ਦਿਉ, ਬਸ ਇਹੀ ਗੱਲ ਹੁੰਦੀ ਹੁੰਦੀ ਹੈ। ਮਾਰਨਿੰਗ ਗਾਈਜ਼, ਵੈਲਕਮ ਬੈਕ ਟੂ ਮਾਈ ਚੈਨਲ, ਤੋ ਕੈਸੇ ਹੋ ਆਪ, ਅੱਛੇ ਹੀ ਹੋ ਗਏ, ਅੱਛੇ ਹੀ ਰਹਿਣਾ। ਚਲੋ ਕਰਤੇ ਹੈ ਦਿਨ ਕੀ ਸ਼ੁਰੂਆਤ ਸਵੀਟੀ ਕੇ ਸਾਥ, ਉੱਠ ਚੁੱਕੀ ਹੂੰ, ਹੈਪੀ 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 ਉੱਠ ਚੁੱਕੀ ਹੂੰ, ਸ਼ਾਵਰ ਲੈ ਆਈ ਹੂੰ ਔਰ ਫਰੈਸ਼ ਹੋ ਗਈ ਹੂੰ, ਔਰ ਭੀਨੀ ਭੀਨੀ ਸੀ ਖੁਸ਼ਬੂ ਲਗਾ ਲਈ ਹੈ, ਬੜੀ ਸੁੰਦਰ ਸੁੰਦਰ ਸੀ ਖੁਸ਼ਬੂ, ਕਿਉਂਕਿ ਹਰ ਵਾਰ ਮੈਂ ਮੇਰੇ ਕੋਲ ਪਰਫਿਊਮ ਦਾ ਬਹੁਤ, ਮੈਨੂੰ ਨਾ ਪਰਫਿਊਮ ਦਾ ਬੜਾ ਸ਼ੌਂਕ ਰਹਿੰਦਾ, ਪੰਜਾਬੀ 'ਚ ਬੋਲਣ ਤਾਂ ਜ਼ਿਆਦਾ ਵਧੀਆ, ਮੈਨੂੰ ਪਰਫਿਊਮ ਦਾ ਬੜਾ ਸ਼ੌਂਕ ਰਹਿੰਦਾ, ਹਰ ਦਿਨ ਚੇਂਜ ਕਰਕੇ ਲਗਾਉਂਦੀ ਹਾਂ ਪਰਫਿਊਮ, ਅਤੇ ਸ਼ਾਵਰ ਲੈ ਕੇ ਲਗਾਉਂਦੀ ਜ਼ਰੂਰ ਹਾਂ। ਇੱਕ ਮੈਨੂੰ ਦੋ ਤਰ੍ਹਾਂ, ਇੱਕ ਆਦਤ ਹੈ ਕਿ ਮੈਂ ਸਵੇਰੇ ਜਦੋਂ ਸ਼ਾਵਰ ਲੈ ਲਿਆ ਤਾਂ ਮੈਂ ਪਰਫਿਊਮ ਜ਼ਰੂਰ ਲਗਾਉਣੀ ਆ ਬਿਨਾਂ ਨਾਗੇ ਤੋਂ, ਔਰ ਇੱਕ ਮੇਰੀ ਹੋਰ ਆਦਤ ਹੈ ਕਿ ਰਾਤ ਨੂੰ ਜਦੋਂ ਮੈਂ ਸੌਣ ਲੱਗਦੀ ਨਾ, ਬਿਲਕੁਲ ਬਿਸਤਰ ਤੋਂ ਲੇਟਣ ਲੱਗਦੀ ਹਾਂ ਕਿ ਮੈਂ ਹੁਣ ਉੱਠਣਾ ਨਹੀਂ ਹੈ, ਬਸ ਹੁਣ ਮੈਂ ਨੀਂਦ ਪੂਰੀ ਕਰਨੀ, ਮੈਂ ਪਰਫਿਊਮ ਜ਼ਰੂਰ ਲਗਾ ਕੇ ਸੌਂਦੀ ਹਾਂ, ਕਿਉਂਕਿ ਜਦੋਂ ਫਿਰ ਮੈਂ ਲਗਾ ਕੇ ਲੇਟਦੀ ਹਾਂ ਨਾ, ਮੈਨੂੰ ਬੜੀ ਸੋਹਣੀ ਸੋਹਣੀ ਖੁਸ਼ਬੂ ਆਉਂਦੀ ਆ, ਮੈਨੂੰ ਬਹੁਤ ਅੱਛੀ ਨੀਂਦ ਆਉਂਦੀ ਆ, ਇਹ ਮੇਰੀ ਆਦਤ ਹੈ, ਸਵੇਰ ਨੂੰ ਵੀ ਸ਼ਾਵਰ ਲੈ ਕੇ ਪਰਫਿਊਮ ਲਗਾਉਂਦੀ ਔਰ ਰਾਤ ਨੂੰ ਜਦੋਂ ਸੋਣਾ ਉਦੋਂ ਵੀ ਪਰਫਿਊਮ ਲਗਾ ਕੇ ਹੀ ਸੋਣਾ, ਖੁਸ਼ਬੂ ਅੱਛੀ ਲੱਗਦੀ ਹੁੰਦੀ ਨਾ, ਸਭ ਨੂੰ ਅੱਛੀ ਲੱਗਦੀ ਹੁੰਦੀ ਆ, ਫਿਰ ਅਲੱਗ ਅਲੱਗ ਤਰ੍ਹਾਂ ਦੀਆਂ ਮੈਂ ਪਰਫਿਊਮਾਂ ਲਿਆ ਕੇ ਆਉਂਦੀ ਹੁੰਦੀ ਹਾਂ, ਅਤੇ ਮੈਂ ਇਹ ਨਹੀਂ ਦੇਖਦੀ ਕਿ ਕਿਹੜੀ ਕੁਆਲਿਟੀ ਲੈ ਕੇ ਆਉਣੀ, ਕਿ ਉਹ ਲੈ ਕੇ ਆਉਣੀ ਜਾਂ ਉਹ ਲੈ ਕੇ ਆਉਣੀ ਆ, ਜਾਂ ਮੰਨ ਲਓ ਕੋਈ ਇਹ ਯੂਜ਼ ਕਰਦਾ ਤਾਂ ਮੈਂ ਉਹ ਕਰਾਂ, ਮੈਂ ਬਸ ਉੱਥੇ ਆ ਕੇ ਖੁਸ਼ਬੂ ਲੈਂਦੀ ਹੁੰਦੀ ਹਾਂ, ਜਿਹੜੀ ਮੈਨੂੰ ਖੁਸ਼ਬੂ ਵਧੀਆ ਲੱਗੇ ਬਸ ਮੈਂ ਉਹੀ ਲੈ ਲੈਣੀ ਆ,
ਚਾਹੇ ਉਹ ਬਿਲਕੁਲ ਸਸਤੀ ਹੋਵੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਦ ਆਪਾਂ ਪਰਫਿਊਮ ਵਗੈਰਾ ਲੈਣ ਜਾਂਦੇ ਹਾਂ ਨਾ, ਅਤੇ ਖੁਸ਼ਬੂ ਵਾਲੀ, ਅਤੇ ਉਹ ਕਈ ਵਾਰੀ ਸਮੈਲ ਉਹਦੀ ਬਹੁਤ ਅੱਛੀ ਹੁੰਦੀ ਆ, ਅਤੇ ਉਹ ਜ਼ਿਆਦਾ ਕੋਸਟਲੀ ਵੀ ਨਹੀਂ ਹੁੰਦੀ, ਉਹਦਾ ਪ੍ਰਾਈਜ਼ ਵਗੈਰਾ ਵੀ ਠੀਕ ਹੁੰਦਾ ਹੈ। ਅਤੇ ਕਈ ਵਾਰੀ ਹੁੰਦੀ ਆ ਕਿ ਕਿਸੇ ਦਾ ਪ੍ਰਾਈਜ਼ ਬਹੁਤ ਹੀ ਜ਼ਿਆਦਾ ਹੁੰਦਾ ਹੈ, ਮੈਂ ਇਹ ਨਹੀਂ ਦੇਖਦੀ। ਕਈ ਵਾਰੀ ਘੱਟ ਪ੍ਰਾਈਜ਼ 'ਤੇ ਵੀ ਬਹੁਤ ਅੱਛੀਆਂ ਅੱਛੀਆਂ ਖੁਸ਼ਬੂ ਵਾਲੀਆਂ ਪਰਫਿਊਮਾਂ ਮਿਲ ਜਾਂਦੀਆਂ, ਅਤੇ ਕਈ ਵਾਰੀ ਕੋਈ ਕੋਸਟਲੀ ਵੀ ਹੁੰਦੀ ਆ। ਚਾਹੇ ਫਿਰ ਜਿੰਨੀ ਮਰਜ਼ੀ ਕੋਸਟਲੀ ਹੋਵੇ, ਅਗਰ ਆਪ ਨੂੰ ਅੱਛੀ ਸਮੈਲ ਲੱਗੀ ਨਾ ਤਾਂ ਲੈ ਲੈਣੀ। ਅਤੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਜੇ ਮਗਰ ਮੰਨ ਲਓ ਮੈਂ ਕਿਤੇ ਜਾਂਦੀ ਹਾਂ ਨਾ, ਅਤੇ ਮੈਨੂੰ ਕਈ ਵਾਰੀ ਕੋਈ ਪੁੱਛ ਵੀ ਲੈਂਦਾ ਹੁੰਦਾ, ਬੜੀ ਅੱਛੀ ਅੱਛੀ ਖੁਸ਼ਬੂ ਆ ਰਹੀ ਹੈ, ਤੁਸੀਂ ਇਹ ਮਤਲਬ ਕੀ ਲਗਾਇਆ, ਕਿਹੜੀ ਖੁਸ਼ਬੂ ਲਗਾਈ, ਮਤਲਬ ਕਿਹੜੀ ਤੁਸੀਂ ਪਰਫਿਊਮ ਲਗਾਉਂਦੇ ਆ। ਮੈਨੂੰ ਕਿਸੇ ਪਰਫਿਊਮ ਦਾ ਨਾਮ ਨਹੀਂ ਯਾਦ ਆਉਂਦਾ, ਕਿਸੇ ਦਾ ਵੀ ਨਹੀਂ, ਕਿਉਂਕਿ ਮੇਰੇ ਕੋਲ ਅਲੱਗ ਅਲੱਗ ਤਰ੍ਹਾਂ ਦੀਆਂ, ਕਦੀ ਕਿਤੇ ਲੈ ਲਈ, ਕਦੀ ਕਿਤੇ ਲੈ ਲਈ, ਕਦੀ ਕੋਈ ਹੈ, ਕਦੀ ਕੋਈ ਹੈ, ਮੈਨੂੰ ਯਾਦ ਨਹੀਂ ਹੁੰਦਾ ਕਿ ਮੈਂ ਕਿਹੜੀ ਪਰਫਿਊਮ ਲਗਾਈ ਆ। ਕਿਸੇ ਕਿਸੇ ਪਰਫਿਊਮ ਦਾ ਵੀ ਇਸ ਟਾਈਮ ਵੀ ਮੈਨੂੰ ਕੋਈ, ਜਿੰਨੀਆਂ ਵੀ ਪਰਫਿਊਮਸ ਵਗੈਰਾ ਪਈਆਂ, ਮੈਨੂੰ ਕਿਸੇ ਦਾ ਯਾਦ ਨਹੀਂ ਹੈ ਨਾਮ, ਕਿ ਕਿਹੜੀ ਕਿਸ ਨਾਮ ਦੀ ਹੈ। ਬਸ ਜਿਹੜੀ ਖੁਸ਼ਬੂ ਅੱਛੀ ਲੱਗੇ ਬਸ ਲਗਾ ਲੈਣੀ। ਇਹ ਵੀ ਨਹੀਂ ਮੈਂ ਸਪੈਸ਼ਲ ਬਾਏ ਕਰਨ ਜਾਂਦੀ ਨਾ, ਬਸ ਜਦੋਂ ਜਿਹੜੀ ਚੰਗੀ ਲੱਗੀ ਆ ਬਸ ਚੱਕ ਲਈ ਆ। ਕਈ ਵਾਰੀ ਹੁੰਦਾ ਮੈਂ ਦੇਖਦੀ ਹੁੰਦੀ ਹਾਂ, ਮੰਨ ਲਓ ਕਿ ਕੋਈ ਪਰਫਿਊਮ ਅੱਛੀ ਮਿਲ ਜਾਊ, ਕਿੰਨੀਆਂ ਪਰਫਿਊਮਾਂ ਦੇਖ ਲੈਂਦੇ ਨੇ, ਸਮੈਲ ਲੈ ਕੇ ਫਿਰ ਵੀ ਸਾਨੂੰ ਉਹਦੀ ਸਮੈਲ ਨਹੀਂ ਅੱਛੀ ਲੱਗਦੀ। ਚਿਕੂ ਬੈਠਾ ਵਿੰਡੋ ਦੇ ਕੋਲ, ਬਾਹਰ ਦੇਖ ਰਿਹਾ, ਕਿਉਂਕਿ ਮੈਗੀ ਅਤੇ ਮੈਗੀ ਦੇ ਪਾਪਾ ਥੋੜ੍ਹੇ ਜਿਹਾ ਬਾਹਰ ਗਏ ਆ, ਥੋੜ੍ਹੇ ਜਿਹਾ ਕੰਮ ਗਏ ਉਹ, ਅਤੇ ਥੋੜ੍ਹੇ ਕੁਛ ਉਹਨਾਂ ਨੇ ਆਪਣਾ ਕੋਈ ਉਹਦੀ ਕੋਈ ਕਾਲਜ ਵਗੈਰਾ ਅਤੇ ਕੋਈ ਬੁੱਕਸ ਵਗੈਰਾ ਤਾਂ ਪਤਾ ਨਹੀਂ ਕੋਈ ਸਮਾਨ ਵਗੈਰਾ ਉਹਨੂੰ ਲੈਣਾ ਸੀ ਮੈਗੀ ਨੇ, ਤਾਂ ਮੈਗੀ ਗਈ ਆਪਣੇ ਪਾਪਾ ਦੇ ਨਾਲ, ਅਤੇ ਇਹ ਬੈਠਾ ਹੈ ਵਿੰਡੋ 'ਤੇ, ਵਿੰਡੋ 'ਤੇ ਦੇਖਦਾ ਪਿਆ ਕਿ ਮੈਨੂੰ ਨਹੀਂ ਨਾਲ ਲੈ ਕੇ ਗਏ, ਲੀਸ਼ ਵਗੈਰਾ ਵੀ ਪਾ ਕੇ ਨਾ, ਤਾਂ ਇਹਨੂੰ ਅੰਦਰ ਛੱਡ ਗਏ। ਚਿਕੂ ਆਏ ਮੇਰਾ ਬੱਚਾ, ਸੱਜ ਕੇ ਬੈਠਾ, ਮੈਂ ਮਿਲਾਉਂਦੀ ਹਾਂ ਚਿਕੂ ਦੇ ਨਾਲ, ਆ ਜਾਣਾ ਉਹਨਾਂ ਨੇ ਅੱਧੇ ਘੰਟੇ ਕੁ ਤੱਕ, ਥੋੜ੍ਹਾ ਜਿਹਾ ਹੀ ਆ, ਆਪਣੇ ਉਹ ਲੈਣ ਗਈ ਆ ਕੋਈ ਬੁੱਕਸ ਵਗੈਰਾ ਕੋਈ ਕੁਛ ਲੈਣ ਗਈ ਆ, ਛੁੱਟੀਆਂ ਉਹਦੀਆਂ ਚੱਲਦੀਆਂ ਪਈਆਂ ਵਾ, ਅਤੇ ਥੋੜ੍ਹੇ ਜਿਹੇ ਉਹਨੇ ਲਾਇਬ੍ਰੇਰੀ ਵੀ ਜਾਣਾ ਸੀ, ਸ਼ਾਇਦ ਲਾਇਬ੍ਰੇਰੀ ਵੀ ਨਿਕਲ ਜਾਣਗੇ ਫਿਰ। ਇਹ ਦੇਖਦਾ ਹੈ ਕਿ ਆ ਕੇ ਮੈਂ ਮਿਲਾਉਂਦੀ ਹਾਂ ਚਿਕੂ ਦੇ ਨਾਲ। ਇਹਦੇ ਲਈ ਕਰਟਨ ਵਗੈਰਾ ਤਾਂ ਆਪਾਂ ਲਗਾਏ ਉਹਨੇ, ਮਗਰ ਬਹੁਤ ਜ਼ਿਆਦਾ ਇਹਨੇ ਕਰਟਨ ਫਾੜ ਚੁੱਕਾ ਆ, ਨੈੱਟ ਵਾਲਾ ਕਰਟਨ ਲਾਇਆ ਸੀ ਉਹ ਵੀ ਇਹਨੇ ਫਾੜ ਫੂਟ ਦਿੱਤਾ, ਬਸ ਫਾੜ ਫੂਟ ਦਿੰਦਾ ਹੈ। ਹੁਣ ਕਿਆ ਕਰੀਏ, ਉਹਦੇ ਜਦੋਂ ਇਸ ਤਰ੍ਹਾਂ ਬਿਲਕੁਲ ਨਹੀਂ ਫੜਦਾ, ਮਤਲਬ ਕੋਈ ਇੱਦਾਂ ਦੀ ਸ਼ਰਾਰਤ ਨਹੀਂ ਕਰਦਾ, ਮਗਰ ਜਦੋਂ ਅਸੀਂ ਜਦੋਂ ਥੋੜ੍ਹਾ ਜਿਹਾ ਆਪ ਬਾਹਰ ਜਾਂਦੇ ਨਾ, ਇਹਨੂੰ ਬਾਹਰ ਨਹੀਂ ਲੈ ਕੇ ਜਾਂਦੇ, ਜੇ ਅੰਦਰ ਹੁੰਦਾ ਇਹਨੂੰ ਹੁੰਦਾ ਸ਼ੀਸ਼ਾ ਖੋਲਦਾ ਛੇਤੀ ਵੀ ਨਹੀਂ, ਮੈਨੂੰ ਵੀ ਇੱਦਾਂ ਬਾਹਰ ਕੱਢ ਦਿਉ, ਮੈਨੂੰ ਵੀ ਨਾਲ ਲੈ ਜਾਓ। ਸਮਟਾਈਮ ਜੇ ਵੀ ਨਹੀਂ ਵੀ ਇਹਨੂੰ ਨਾਲ ਲੈ ਕੇ ਜਾ ਸਕਦੇ ਹੁੰਦੇ ਹਾਂ, ਜਿਸ ਤਰ੍ਹਾਂ ਹੋਸਟਲ ਵਗੈਰਾ ਜਾਣਾ, ਇੱਧਰ ਉੱਧਰ ਜਾਣਾ, ਨਹੀਂ ਨਾਲ ਲੈ ਕੇ ਜਾਂਦੇ, ਜੇ ਮੰਨ ਲਓ ਕਿਤੇ ਕੋਈ ਪਾਰਕ ਵਗੈਰਾ ਵਿੱਚ ਜਾਣਾ ਜਾਂ ਇੱਧਰ ਉੱਧਰ ਜਾਣਾ, ਫਿਰ ਇਹਨੂੰ ਨਾਲ ਲੈ ਜਾਂਦੇ ਹਾਂ। ਕਈ ਜਗ੍ਹਾ ਦੇ ਵਿੱਚ ਡੋਗਸ ਵਗੈਰਾ ਤਾਂ ਨਾ ਜਾਣਾ ਅਲਾਊਡ ਨਹੀਂ ਹੈਗਾ, ਦੁੱਧ ਜਾਣਾ ਬੈਠਾ। ਆਏ ਨਹੀਂ ਹਲੇ ਪਾਪਾ, ਪਾਪਾ ਨਹੀਂ ਆਏ ਹਲੇ,
ਤੇਰਾ ਦਿਲ ਕਰ ਤੁਸੀਂ ਵਾਟਰ। ਮੈਂ ਤੇਰੇ ਪਾਪਾ ਨੂੰ ਕਿਹਾ ਸੀ, ਮੈਂ ਕਿਹਾ ਪਾਪਾ ਇਹਨੂੰ ਲੈ ਦੋ ਜੀ, ਪਰ ਉਹਦਾ ਦਿਲ ਕਰਦਾ ਪਿਆ, ਲੀਸ਼ ਪਾ ਦਿੱਤੀ ਉਹਦੇ। ਪਰ ਪਾਪਾ ਨਾਲ ਲੈ ਕੇ ਨਹੀਂ ਗਏ, ਲੀਸ਼ ਵੀ ਪਈ ਹੋਈ ਆ। ਨਹੀਂ ਨਾਲ ਲੈ ਕੇ ਗਏ, ਨਹੀਂ ਨਾਲ ਲੈ ਕੇ ਗਏ ਮੇਰੇ ਬਾਪ ਨੂੰ, ਮੈਂ ਅੱਗੇ ਵੀ ਨਹੀਂ ਲੈ ਕੇ ਗਏ, ਬੜੀ ਚੇਤਾਉਣ ਆ ਮੈਂ ਅੱਗੇ ਛੱਡ ਜਾਂਦੇ। ਚੱਲ ਆਪਾਂ ਚੱਲਾਂਗੇ, ਆਪਾਂ ਚੱਲਾਂਗੇ ਅੱਜ ਪਾਰਕ ਚੱਲਾਂਗੇ ਸ਼ਾਮ ਨੂੰ, ਠੀਕ ਆ, ਸ਼ਾਮ ਨੂੰ ਇਹਨੂੰ ਲੈ ਕੇ ਜਾਈਦਾ ਪਾਰਕ। ਸੱਦੀਆਂ ਗੱਡੀਆਂ ਆਉਂਦੀਆਂ ਜਾਂਦੀਆਂ, ਇਹਦਾ ਧਿਆਨ ਆਪਣੀ ਗੱਡੀ ਦਾ ਨੀ ਆਈ। ਮਾਂ ਰਾਜਮਾਈ ਦਾਲ ਬੰਨੀ ਰੱਖੀ ਤੇ ਬਸ ਮੈਂ ਤੜਕਾ ਲਗਾਉਣ ਲੱਗੀ ਆ, ਸਮਾਨ ਨਿਕਾਲ ਲਓ। ਇੱਥੇ ਲੱਗੀ ਹੋਈ ਆ ਮੈਗੀ ਆਰਾਮ ਦੇ ਨਾਲ, ਚੀਕੂ ਦੇ ਨਾਲ ਲੱਗੀ ਹੋਈ ਆ। ਇੱਧਰੋਂ ਵੀ ਮੈਨੂੰ ਆਵਾਜ਼ ਸਾਰੀ ਉਹ ਬੰਦ ਕਰਨੀ ਪਈ ਆ, ਆਵਾਜ਼ ਇਸ ਕਰਕੇ ਬੰਦ ਕਰਨੀ ਪਈ ਆ, ਟੀ ਵੀ ਚੱਲ ਰਿਹਾ, ਇੱਕ ਟੀ ਵੀ ਚੱਲ ਰਿਹਾ, ਇੱਕ ਮੈਗੀ ਦੇ ਪਾਪਾ ਵੀ ਲੱਗੇ ਹੋਏ ਆ, ਆਪਣਾ ਹੀ ਕੁਛ ਆਪਣੇ ਮੋਬਾਈਲ 'ਤੇ ਕਰਨ, ਇਸ ਕਰਕੇ ਆਵਾਜ਼ ਬੰਦ ਕਰਨੀ ਪੈ ਰਹੀ ਆ। ਖੂਬ ਮਸਤੀ ਦੇਖ ਸਾਰਾ ਦਿਨ, ਕਦੀ ਮੈਗੀ ਦੇ ਹੱਥ ਆ ਜਾਂਦਾ, ਕਦੀ ਮੇਰੇ ਹੱਥ ਆ ਜਾਂਦਾ, ਕਦੀ ਆਪਣੇ ਪਾਪਾ ਦੇ ਹੱਥ ਆ ਜਾਂਦਾ। ਲੈ ਲੈ ਮਜ਼ੇ ਆ ਨਾ ਇਹਦੇ, ਹੈ ਲੈ ਖੁਰਕ ਕਰੀ ਜਾਓ, ਖਾਜੀ ਕਰ ਦਿਓ, ਪੱਪੀਆਂ ਕਰ ਲਓ, ਲੈ ਮੈਗੀ ਵੀ ਹਟਦੀ ਨਹੀਂ ਆ। ਇਹ ਇਹ ਉਹਦੀ ਜੀਭ ਪਕੜਦੀ ਹੈ, ਇਹ ਜੀਭ ਪਕੜ ਰਹੀ ਆ, ਲੈ ਲੈ ਇਹ ਕੀ ਕਰਦੀ ਪਈ ਹੈ ਵਿਚਾਰੇ ਨੂੰ, ਲੈ ਆ ਇਹ ਕਿੱਦਾਂ ਦਾ ਪਿਆਰ ਹੋ ਗਿਆ, ਉਹ ਦੰਦ ਖਿੱਚ ਉਹਦੇ ਮੂੰਹ ਵਿੱਚ ਪਾ ਕੇ ਦੰਦ ਖਿੱਚਦੀ ਆ, ਹੱਥ ਪਾ ਕੇ ਲੈ ਉਹਦਾ ਡਿਸਕੋ ਡਾਂਸਰ, ਡਿਸਕੋ ਸਟੇਸ਼ਨ ਡਿਸਕੋ ਗਾੜੀ ਆਈ ਬੁਨਾਇਆ ਆਇਆ ਬੰਧਨ ਕੇ ਚੀਕੂ, ਡਿਸਕੋ ਸਟੇਸ਼ਨ ਡਿਸਕੋ ਚੂ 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 ਟੈਂ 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 ਆਇਆ ਮਾ ਡਿਸਕੋ ਡਾਂਸਰ ਟੈਂ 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 ਆਈ ਐਮ ਅ ਡਿਸਕੋ ਡਾਂਸਰ। ਆਏ ਮੇਰਾ ਪੁੱਤ ਹੱਛਿਆ ਹੱਛਿਆ, ਮੇਰਾ ਬਾਬੂ ਹੱਛਿਆ ਹੱਛਿਆ ਹੱਛਿਆ, ਆਂਗੜੇ ਪਤੰਗ ਖਜਾਂਦੀ ਪਈ ਉਹਨੂੰ। ਇੱਧਰ ਮੈਂ ਬਣਾਉਣ ਲੱਗੀ ਹਾਂ ਫਿਰ ਚਾਹ ਦੇ ਨਾਲ, ਕੀ ਕਹਿੰਦੇ ਹੁੰਦੇ ਬ੍ਰੈਡ ਸੈਂਡਵਿਚ, ਅਤੇ ਬਸ ਬ੍ਰੈਡ ਲਿਆ, ਬ੍ਰੈਡ ਵਿੱਚ ਮੈਂ ਆਲੂ ਵਗੈਰਾ ਲਗਾ ਦਿੱਤੇ ਆ, ਅਤੇ ਚਲੋ ਜੀ ਸੈਂਡਵਿਚ ਤਿਆਰ ਆ। ਗਰਮਾ ਗਰਮ ਬਹੁਤ ਹੱਥ ਨੂੰ ਸੇਕ ਲੱਗ ਰਿਹਾ, ਐ ਲਓ ਜੀ ਗਰਮਾ ਗਰਮ। ਇਹ ਤਾਂ ਮੈਂ ਸ਼ਾਮੀ ਖਾਧੇ ਸੀ, ਬਹੁਤ ਟੇਸਟੀ ਬਣੇ ਸੀ, ਬਹੁਤ ਜ਼ਿਆਦਾ। ਔਰ ਮੈਗੀ ਦੇ ਪਾਪਾ ਆਰਾਮ ਨਾਲ ਆਪਣੇ ਮੋਬਾਈਲ 'ਤੇ ਲੱਗੇ ਹੋਏ ਆ, ਹੀ ਇਜ਼ ਬਿਜ਼ੀ, ਅਤੇ ਮੈਗੀ ਆਪਣਾ ਲੱਗੀ ਹੋਈ ਆ। ਐ ਚੀਕੂ ਨੂੰ ਦੇ ਮਾਂ ਝੂਟੇ, ਝੂਟੇ ਮਾਈਆਂ ਨੀ, ਝੂਟੇ ਮਾਈਆਂ ਨੀ, ਉਹ ਕਿੰਨਾ ਹੱਸਦਾ ਕਿੰਨਾ ਖੁਸ਼ ਮੇਰਾ ਕੱਦੂ,
ਨਹੀਂ ਮੇਰਾ ਕੱਦੂ ਮੱਦੂ ਕਿੰਨਾ ਕੁਝ ਆ ਹਾਂ ਕੱਦੂ ਮੱਦੂ ਪਾਈਏ ਨਹੀਂ ਕੱਦੂ ਮੱਦੂ ਪਾਈਏ ਕੱਦੂ ਮੱਦੂ ਪਾਈਏ ਵੀ ਕੱਦੂ ਮੱਦੂ ਪਾਈਏ ਕੱਦੂ ਮੱਦੂ ਪਾਈਏ ਆ ਮੇਰਾ ਬਬਰੂ ਬਰੂ ਬਰੂ ਉਹ ਮਾਂ ਛਿਦਕੇ ਉਹ ਮਾਂ ਛਿਦਕੇ ਉਹ ਮਾਂ ਛਿਦਕੇ ਆਟੇ ਦੀ ਬੋਰੀ ਵਾਂਗੂ ਚੱਕ ਕੇ ਉਹਨੂੰ ਸੁੱਟ ਦਿੱਤਾ ਆ ਮੇਰੇ ਕੀਰਤੀ ਕੀਰਤੀ ਆਹਾਂ ਉਹ ਵੀ ਖੁਸ਼ ਰਹਿੰਦਾ ਹੁਣ ਫਿਰ ਉਹਦੇ ਮਗਰ ਚਲੇ ਜਾਣਾ ਯੇ ਮੰਗਵਾ ਲਿਆ ਮੈਕਡੋਨਲਡ ਸੇ ਸੰਡੇ ਏਕ ਆਇਆ ਕੈਰਮਲ ਵਾਲਾ ਏਕ ਆਇਆ ਹੋਟ ਫਜ ਸੰਡੇ ਔਰ ਏਕ ਆਇਆ ਪਲੇਨ ਮੈਂ ਖਾਊਂਗੀ ਪਲੇਨ ਹੈਲੋ ਫਰੈਂਡਸ ਮੈਂ ਲੱਗੀ ਥੀ ਸੋਨੇ ਔਰ ਮੁਝੇ ਯਾਦ ਆਇਆ ਕਿ ਹਮਨੇ ਆਜ ਵਲੌਗ ਕਾ ਐਂਡ ਨਹੀਂ ਕਿਹਾ ਤੋ ਆਜ ਕਾ ਵਲੌਗ ਕਾ ਐਂਡ ਹਮ ਯਹੀਂ ਪਰ ਕਰਤੇ ਹੈ ਆਪਕੋ ਹਮਾਰਾ ਆਜ ਕਾ ਵਲੌਗ ਕੈਸਾ ਲਗਾ ਹਮੇ ਕਮੈਂਟ ਸੈਕਸ਼ਨ ਮੇਂ ਜ਼ਰੂਰ ਬਤਾਨਾ ਹਮਾਰੇ ਵਲੌਗ ਕੋ ਲਾਈਕ ਕਰ ਦੇਣਾ ਸ਼ੇਅਰ ਕਰ ਦੇਣਾ ਔਰ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਮਤ ਭੁੱਲਣਾ ਤਬ ਤੱਕ ਲਈ ਟਾਟਾ ਬਾਏ ਬਾਏ ਸੀ ਯੂ ਗੁੱਡ ਨਾਈਟ